ਵੀ ਮੱਘਰ 2006 ਵਿਕਰਮੀ। ਸੱਚਾ ਸਾਹਿਬ ਸੱਚ ਕਰਮ ਕਮਾਏ, ਸੱਚਾ ਸਾਹਿਬ ਸੱਚ ਕਰਮ ਕਮਾਏ, ਸੱਚਾ ਆਪ ਸੱਚ ਰਿਹਾ ਸਮਾਏ। ਅਗਨ ਕੁੰਡ ਮੈਂ ਪ੍ਰਭ ਹੋਤ ਸਹਾਏ, ਗਲ ਫਾਸ ਪ੍ਰਭ ਆਪ ਕਟਾਈ। ਹੰਕਾਰੀਆਂ ਦਾ ਹੰਕਾਰ ਗਵਾਏ, ਨਿਮਾਣਿਆ ਪ੍ਰਭ ਮਾਨ ਦੁਆਏ। ਈਸ਼ਰ ਸੱਚਾ ਸੱਚਾ ਨਰਸਿੰਘ ਆਏ, ਸਰਨ ਪੜੇ ਦੀ ਲਾਜ ਰਖਾਏ। ਜੋ ਸਿੱਖ ਨਾ ਚੱਲੇ ਗੁਰ ਕੇ ਪਾਏ, ਗਰਭ ਜੂਨ ਮੈਂ ਮੁੜ ਮੁੜ ਆਏ। ਕਾਲ ਖਾਵੇ ਫਿਰ ਉਪਜਾਵੇ, ਬਿਨ ਪੂਰੇ ਗੁਰ ਠੋਰ ਨਾ ਪਾਵੇ। ਜਿਨ ਵਿਚਾਰਿਆ ਪ੍ਰਭ ਨਿਸਤਾਰਿਆ, ਕਰ ਕਿਰਪਾ ਪ੍ਰਭ ਪਾਰ ਉਤਾਰਿਆ। ਸੋਵਤ ਜਾਗਤ ਜੋ ਹਰ ਤੇ ਆਵੇ, ਦੇਹ ਮੰਦਰ ਮੈਂ ਹਰ ਜਿਉ ਪਾਵੇ। ਕਵਲ ਬਿਗਾਸਨ ਪ੍ਰਭ ਸਭਨੀ ਥਾਵੇਂ, ਜਿਸ ਦੇਖਿਆ ਪਰਮ ਗਤ ਪਾਵੇ। ਰਾਓ ਤੋਂ ਪ੍ਰਭ ਰੰਕ ਬਣਾਵੇ, ਰੰਕ ਦੇ ਸਿਰ ਛਤਰ ਚੁਲਾਏ। ਚੁੱਲੇ ਛਤਰ ਦੇਵੇ ਪ੍ਰਭ ਮਾਨ, ਪੂਰੇ ਗੁਰ ਤੋਂ ਜਾਈਏ ਕੁਰਬਾਨ। ਜਿਸਨੇ ਬਖਸ਼ੀ ਸਿੱਖਨ ਕੀ ਜਾਨ, ਸਾਧ ਸੰਗਤ ਵਿੱਟੋ ਕੁਰਬਾਨ। ਦੀਨ ਦਿਆਲ ਸਦਾ ਦੁੱਖ ਪੰਜਨ, ਹੰਕਾਰ ਨਿਵਾਰਨ ਹੈ ਭਵ ਖੰਡਨ। ਕਰ ਕਿਰਪਾ ਪ੍ਰਭ ਤੋੜੇ ਬੰਧਨ, ਦੋ ਜੋੜ ਕਰੋ ਗੁਰਬੰਧਨ। ਗੁਰ ਪੂਰੇ ਗੁਰ ਕੋ ਕਰੋ ਨਮਸਕਾਰ, ਕਿਰਪਾ ਕੀਤੀ ਜਿਸ ਆਪਾਰ। ਡੁੱਬਦਾ ਬੇੜਾ ਲਾਇਆ ਪਾਰ, ਸਿੱਖਾਂ ਨਾਲ ਦਿੱਤੇ ਓਮੀ ਤਾਰ। ਸੱਚਾ ਆਪ ਸੱਚ ਸਿਰਜਣਹਾਰ, ਸਦਾ ਹੀ ਪੂਜੋ ਪ੍ਰਭ ਬਖਸ਼ਣਹਾਰ। ਸਭ ਤੋਂ ਊਚ ਅਗਮ ਆਪਾਰ, ਥਿਰ ਕਰ ਵਾਸੀ ਆਪ ਨਿਰੰਕਾਰ। ਹੋਏ ਦਿਆਲ ਪ੍ਰਭ ਦਇਆ ਜਾ ਕਰੇ, ਟੁੱਟੇ ਛੁੱਟੇ ਸਿੱਖ ਆਏ ਦਰੇ। ਸੋ ਸੁਖੀਏ ਜੋ ਸਰਨੀ ਪੜੇ, ਸਭ ਸੁਖ ਦੇਵੇ ਪ੍ਰਭ ਹਰੇ। ਆਸ ਪੁਚਾਵੇ ਆ ਕੇ ਆਪ, ਉਸ ਨੂੰ ਸਿਮਰੋ ਉੱਠ ਪ੍ਰਭਾਤ। ਜੋ ਜਨ ਸਿਮਰੇ ਮੇਰਾ ਨਾਉ, ਤਿਨਕੇ ਮਨ ਸਦਾ ਗੁਰ ਚਾਉ। ਹਰ ਦਰਗਾਹ ਵਿੱਚ ਪਾਵੇ ਠਾਉ, ਸੱਚੇ ਸਤਿਗੁਰ ਸੋਹੰਗ ਦੀਆ ਨਾਉ। ਆਪ ਅਪਰੰਪਰ ਅਪਰ ਆਪਾਰ, ਪਰਤੰਬਰ ਵਿਸ਼ਨੂੰ ਨਿਰੰਕਾਰੀ। ਭਗਤ ਜਨਾ ਦੀ ਪੈਜ ਸਵਾਰੀ, ਏਸੇ ਗੁਰ ਤੋਂ ਜਾਈਏ ਬਲਿਹਾਰੀ। ਏਸੇ ਗੁਰ ਨੂੰ ਸਦਾ ਆਦੇਸ, ਕਲਯੁਗ ਵਿੱਚ ਜਿਨ ਬਦਲਿਆ ਭੇਸ।
ਜੋਤ ਸਰੂਪ ਸਿੱਖ ਵਿੱਚ ਪਰਵੇਸ਼, ਜੋਤ ਰੂਪ ਸਿੱਖ ਵਿੱਚ ਪਰਵੇਸ਼, ਸੱਚਾ ਮਰਗਿੰਦ ਸੱਚਾ ਨਰਗੇਸ਼, ਦੇ ਦਰਸ ਪ੍ਰਭ ਲਾਹੇ ਕਲੇਸ਼, ਹੋਏ ਸ਼ਾਂਤ ਮਨ ਨੈਣੀ ਪੇਖ, ਮਿਟਾਈ ਲਿਖਤ ਪ੍ਰਭ ਨਵੀਂ ਲਿਖੀ ਲੇਖ, ਹੁਣ ਹੈ ਕੀਤੀ ਬੁੱਧ ਵਿਵੇਕ, ਦਿੱਤਾ ਦਾਨ ਗਿਆਨ ਇਹ ਰਹੇ ਹਮੇਸ਼, ਸਤਿਗੁਰੇ ਅੱਗੇ ਨਾ ਜਾਵੇ ਪੇਸ਼, ਸਭ ਤੋਂ ਵੱਡਾ ਆਪ ਵਿਸ਼ੇਸ਼, ਮਹਾਰਾਜ ਸ਼ੇਰ ਸਿੰਘ ਬਦਲੇ ਵੇਸ, ਗੁਰ ਪੂਰੇ ਕੋ ਕਰਾ ਆਦੇਸ, ਗੁਰ ਪੂਰੇ ਕੋ ਕਰਾ ਆਦੇਸ, ਦੁਖੀਏ ਪ੍ਰਭ ਕੀਤੇ ਸੁਖੀਏ, ਦਰ ਆਏ ਬੇਮੁਖ ਹੋਏ ਗੁਰਮੁਖੀਏ, ਦਇਆ ਤਾਰ ਹਰ ਦਇਆ ਕਮਾਏ, ਸੁੱਕੇ ਕਾਸ਼ਟ ਪ੍ਰਭ ਹਰੇ ਕਰਾਏ, ਬੇੜੀ ਸੰਗ ਲੋਹਾ ਤਰਾਏ, ਸੋਹੰਗ ਸ਼ਬਦ ਦਾ ਚੱਪੂ ਲਾਏ, ਮਹਾਰਾਜ ਸ਼ੇਰ ਸਿੰਘ ਮਲਾਹ ਖਵਾਏ, ਰੁੜਿਆ ਬੇੜਾ ਬੰਨੇ ਲਾਏ, ਹਰ ਨਾਮਾ ਸੀ ਰੁੜਿਆ ਵਿੱਚ ਮਜ ਤਾਰ, ਕੋਈ ਨਾ ਦਿਸੇ ਬਚਾਵਣ ਹਾਰ, ਗੁਰਬਖਸ਼ ਖਲੋਤਾ ਆਪ ਵਿਚਕਾਰ, ਡੁੱਬਦੇ ਭਰਾ ਨੂੰ ਲਿਆ ਤਾਰ, ਬਖਸ਼ਿਆ ਆਪ ਬਖਸ਼ਣ ਹਾਰ, ਸੱਚੀ ਦਰਗਾਹ ਵਿੱਚ ਹੋਇਆ ਪਰਵਾਨ, ਗੁਰਪੂਰੇ ਇਹ ਦਿੱਤਾ ਮਾਨ, ਧੰਨ ਸਿੱਖ ਧੰਨ ਗੁਰੂ ਦੀ ਬਾਣ, ਸੁਫਲਾ ਜਨਮ ਮੁਕਿਆ ਆਵਣ ਜਾਨ, ਹੋਇਆ ਸਹਾਈ ਆਪ ਮਿਹਰਵਾਨ, ਪੂਰਨ ਸਤਿਗੁਰ ਮਹਾਰਾਜ ਸ਼ੇਰ ਸਿੰਘ ਪਛਾਣ, ਮਾਨ ਵਿੱਚ ਸਿੱਖ ਜਾ ਪਰੇ, ਮਾਨ ਵਿੱਚ ਸਿੱਖ ਜਾ ਪਰੇ, ਕਰੇ ਗਰਬ ਮਨ ਹੰਕਾਰ ਹੈ ਕਰੇ, ਪੂਰੇ ਸਤਿਗੁਰ ਤੋਂ ਜੋ ਨਾ ਡਰੇ, ਦੂਰ ਵੇਖ ਅਭਿਮਾਨ ਹੈ ਕਰੇ, ਹੱਥ ਪਾਣੀ ਫੜੇ, ਮਹਾਰਾਜ ਸ਼ੇਰ ਸਿੰਘ ਦੀ ਸਪੁੱਤਰੀ ਸਿਰ ਤਰੇ, ਐਸਾ ਗਰਬ ਸਿੰਘ ਦਰਸ਼ਨ ਕਰੇ, ਆਪਣਾ ਕੀਆ ਆਪ ਮਨ ਭਰੇ, ਉਹ ਪਾਹਨੀ ਉਸਨੇ ਵਿਖਾਈ, ਉਸਨੇ ਗੁਰ ਕੀ ਪੱਤ ਲਹਾਈ, ਗੁਰ ਪੂਰੇ ਸੀ ਲਿਖਤ ਕਰਾਈ, ਬਚਨ ਆਪਣਾ ਆਪ ਸੱਚ ਕਰਾਈ, ਉਹ ਪਾਹਨੀ ਉਹਦੇ ਸਿਰ ਤੇ ਲਾਈ, ਹਾਹਾਕਾਰ ਕਰੇ ਬਿਲ ਲਾਈ, ਨੇੜ ਨਾ ਆਏ ਕੋਈ ਭੈਣ ਪਾਈ, ਸਾਰੇ ਫਿਰਦੇ ਸਿਰ ਲੁਕਾਈ, ਦੁਖੀ ਹੋ ਆਤਮਾ ਕਲਪਾਈ, ਪੁਕਾਰ ਕਰੇ ਸੁਣ ਰਘੁਰਾਈ, ਤੇਰੇ ਬਾਜੋ ਨਾ ਕੋਈ ਸਹਾਈ, ਮੈਂ ਪੁੱਲਾ ਪੁੱਲ ਰਹੇ ਨਾ ਕਾਈ, ਦਇਆ ਤਾਰ ਪ੍ਰਭ ਦੇ ਬਖਸ਼ਾਈ, ਨਰਕ ਕੁੰਡ ਚੋਂ ਕੱਢ ਲੈ ਆਈ, ਅੱਗੇ ਵਾਸਤੇ ਰਾਹ ਬਤਾਈ,
ਹੋ ਕੇ ਸਿੱਖ ਨਾ ਮੇਰਾ ਮਾਣ ਗੁਆਈ। ਇਹ ਥਾਨ ਜਿੱਥੇ ਸੀ ਪਹਾਣੀ ਦਿਖਾਈ, ਉਸ ਦੀ ਉਹਨੂੰ ਮਿਲੀ ਸਜਾਈ, ਪੂਰੇ ਸਤਿਗੁਰ ਦਇਆ ਕਮਾਈ। ਉਸ ਥਾਨ ਪ੍ਰਭ ਆ ਕੇ ਲਏ ਬਚਾਈ, ਥਿਰ ਘਰ ਵਿੱਚ ਜੋ ਸਵਾਲੀ ਆਏ, ਪੂਰੀ ਪ੍ਰਭ ਆਸ ਕਰਾਏ। ਹੰਗਤਾ ਰੋਗ ਦੁਬਦਾ ਮੈਲ ਗਵਾਏ, ਆਤਮਾ ਸ਼ਾਂਤ ਕਾਇਆ ਹਰ ਰਾਏ। ਲੋਕ ਪਰਲੋਕ ਪ੍ਰਭ ਹੋਤ ਸਹਾਏ, ਦੀਨਾ ਨਾਥ ਦਇਆ ਤੁਮ ਕਰੋ, ਸਰਬ ਦੁਸ਼ਟਨ ਆਪ ਸੰਗਰੋ। ਸਰਬ ਕਲੇਸ਼ ਸਿਖਨ ਕੇ ਹਰੋ, ਬੇੜਾ ਪਾਰ ਭਵਜਲ ਹੈ ਤਰੋ। ਦੁੱਖ ਦਲਿੱਦਰ ਕਾਇਆ ਦੇ ਹਰੋ, ਸੱਚ ਗਿਆਨ ਦੇ ਮੇ ਕਰੋ। ਕਿਰਪਾ ਨੰਦਨ ਕਿਰਪਾ ਤੁਮ ਕਰੋ, ਸਭ ਸਿੱਖਣ ਗੁਰ ਸ਼ਰਨ ਪਰੋ। ਨਾਮ ਗੁਰੂ ਪੂਰਨ ਸੰਤੋਖ, ਨਾਮ ਗੁਰੂ ਪੂਰਨ ਸੰਤੋਖ, ਜਿਸ ਵਸਿਆਰੀ ਦੇ ਤਿੰਨ ਕੋਈ ਨਾ ਦੋਖ। ਹਰ ਦਰਸ ਪਾਏ ਉਤਰੇ ਭੁੱਖ, ਪਾਏ ਬ੍ਰਹਮ ਹੋਏ ਬ੍ਰਹਮ ਸਰੂਪ। ਨਿਜ ਵਿੱਚੋਂ ਪਾਏ ਆਨੰਦ ਅਨੂਪ, ਸਾਚਾ ਪ੍ਰਭ ਸਤ, ਸਾਚਾ ਪ੍ਰਭ ਸੱਚ ਸਤ ਸਰੂਪ। ਜੋਤ ਸਰੂਪੀ ਪ੍ਰਭ ਜੋਤ ਸਰੂਪ, ਉਧਾਰੇ ਜੀਵ ਵਿੱਚੋਂ ਅੰਧਕੂਪ। ਸਾਚਾ ਸ਼ਾਹ ਸੱਚਾ ਹੈ ਪੂਪ, ਜਿਸ ਦੀ ਸੇਵਾ ਵਿੱਚ ਰੱਖੋ ਤੂਪ। ਜਿਸ ਕੀ ਸੁਗੰਧਤ ਪਾਏ ਉਸ ਥਾਏ, ਸਭ ਸੰਗਤ ਮੈਂ ਰਹੇ ਸਮਾਏ। ਗੁਰ ਸੰਗਤ ਵਿੱਚ ਗੁਣੀ ਗਹੀਰ, ਸਾਧ ਸੰਗਤ ਗੁਰ ਦੇਵੇ ਧੀਰ। ਪ੍ਰਭ ਅਵਿਨਾਸ਼ੀ ਠਾਂਡਾ ਵੀਰ, ਗੁਰ ਸਿੱਖਾਂ ਦੀ ਬਾਂਦੇ ਤੀਰ। ਅੰਮ੍ਰਿਤ ਬਣਾਵੇ ਵਿੱਚੋਂ ਨੀਰ, ਪੀਵੇ ਹੋਵੇ ਸ਼ਾਂਤ ਸਰੀਰ। ਸੱਚਾ ਸਾਹਿਬ ਪ੍ਰਭ ਸੱਚ ਪਠਾਇਆ, ਸਿੱਖਾਂ ਤਾਈ ਪ੍ਰਭ ਮਾਣ ਦਵਾਇਆ। ਸੋਹੰਗ ਸ਼ਬਦ ਦਾ ਜਾਪ ਕਰਾਇਆ, ਓਂ ਪ੍ਰਭ ਨਜ਼ਰੀ ਆਇਆ। ਨਰਵੈਰ ਸਭ ਥਾਈ ਸਮਾਇਆ, ਜਹਾਂ ਵੇਖੋ ਤਹਾਂ ਨਜ਼ਰੀ ਆਇਆ। ਪ੍ਰਭ ਅਵਿਨਾਸ਼ੀ ਆਪ ਰਗੁਰਾਇਆ, ਚਰਨ ਕਵਲ ਸਿਰ ਮੁਕਟ ਟਕਾਇਆ। ਦਵਾਰਕਾ ਵਾਸੀ ਇਹ ਖੇਲ ਕਰਾਇਆ, ਚਰਨ ਕਵਲ ਸਿਰ ਮੁਕਟ ਟਕਾਇਆ। ਦਵਾਰਕਾ ਵਾਸੀ ਇਹ ਖੇਲ ਕਰਾਇਆ।